ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਤਾਂ ਹਸਬੀਰ ਬੈਠਾ ਜੀ, ਤੇ ਕਮੈਨ ਗਰਮ ਹੋ ਰਹੀ ਆ। ਸਵੇਰ ਦਾ ਟਾਈਮ ਆ, ਸਟਾਰਟ ਹੋ ਗਈ। ਉੱਧਰ ਸਾਨੂੰ ਕਾਲਾ ਦਿਖਾਉਂਦਾ, ਪਿੱਛੇ ਉੱਧਰ ਪਿੱਛੇ ਕਾਲਾ ਲੱਗਿਆ ਹੋਇਆ, ਕੋਈ ਫਿਲਟਰ ਸਾਫ਼ ਕਰਨ ਲੱਗਿਆ ਹੋਇਆ। ਅੱਜ ਤੁਹਾਨੂੰ ਇੱਕ ਇੱਕ ਗੱਲ ਦੱਸੂਗਾ, ਆੜ੍ਹਤੀ ਵੱਲ 'ਤੇ ਕਿਆ ਇਨਫੋਰਮੇਸ਼ਨ ਆਈ ਆ, ਤੁਸੀਂ ਮੰਡੀਆਂ 'ਚ ਕਿੱਦਾਂ ਕਣਕ ਲੈ ਕੇ ਜਾਣੀ ਆ, ਕਿੱਦਾਂ ਤੁਹਾਨੂੰ ਉਹ ਟੋਕਨ ਮਿਲਣਾ ਜਿਹੜਾ ਪਾਸ ਹੈ, ਸਾਰਾ ਤੁਹਾਨੂੰ ਦੱਸੂਗਾ ਮੈਂ। ਅਤੇ ਸਾਡੀ ਕਮੈਨ ਬਾਹਰ ਨਿਕਲ ਲੈਣ ਤੋਂ, ਅਤੇ ਅੱਜ ਸਾਡੇ ਰਾਜੂ ਬਾਈ ਦੇ ਵੱਟ ਹੋਣੀ ਪਹਿਲਾਂ, ਉਸ ਤੋਂ ਬਾਅਦ ਫਿਰ ਦੇਖਦੇ ਕਿਤੇ ਜਾਣਾ ਕਿਤੇ ਜਾਣਾ ਉਸ ਤੋਂ ਬਾਅਦ। ਉਸ ਤੋਂ ਬਾਅਦ ਫਿਰ ਚੱਲੀਆਂ ਜਾਣਾ, ਫਿਰ ਸੁਰਤਾਂ ਪਰ ਜਾਣਾ। ਹਲ ਲੰਬਾ ਚੌੜਾ ਵੀ ਇਹਨਾਂ ਵਿੱਚ ਹਲ ਤੇਲ ਹੋ ਰਿਹਾ ਨਾ, ਤੇਲ ਵਾਲਾ ਕੰਮ ਨਹੀਂ। ਸੁਰਤਾਂ ਤੋਂ ਖਾਸੀ ਹੈ, ਸੁਰਤਾਂ ਤੋਂ ਖਾਸੀ। ਇੱਧਰ ਚੱਲ ਦੇਖਦੇ ਹਾਂ, ਉੱਧਰ ਮੁਖੀ ਸੀ ਬਾਈ ਵੀ ਆ ਗਿਆ, ਉਹ ਆਉਂਦਾ ਉੱਧਰ, ਅਤੇ ਖੜੂਗਾ ਹੁਣ ਥੋੜ੍ਹਾ ਚਿਰ ਇੱਥੇ ਲੰਘ ਗਿਆ, ਉਹ ਖੜੇਗਾ ਬਾਈ ਆ ਕੇ। ਗਰਦ ਰਹਿ ਗਈ ਆ, ਰੋਟੀ ਦੀ ਭੁੱਖ ਨਹੀਂ ਲੱਗਦੀ, ਰੋਟੀ ਦੀ ਭੁੱਖ ਨਹੀਂ ਲੱਗਦੀ, ਗਰਦ ਨਾਲੇ ਰੱਜ ਜਾਂਦੇ ਹੈ। ਬਸ ਕਰ ਕਾਲੇ ਹੁਣ, ਜਿਹੜੀ ਸਵੇਰ ਦੀ ਤਿਆਰੀ ਹੁੰਦੀ ਇੱਦਾਂ ਹੁੰਦੀ ਆ। ਇੱਥੇ ਆ ਕੈਂਪਰ ਕਹਿੰਦੇ ਨਾ, ਕੈਂਪਰ, ਆ ਕੈਂਪਰ ਪਿਆ, ਇਹਦੇ ਵਿੱਚ ਠੰਡਾ ਪਾਣੀ ਪਾਉਂਗੇ ਹੁਣ। ਪੁਰਾਣਾ ਪਾਣੀ ਡੋਲਤਾ, ਅਤੇ ਹੁਣ ਨਵਾਂ ਪਾਣੀ ਪਾਉਂਗੇ ਵਿੱਚ ਇਹਦੇ। ਬਾਕੀ ਮੈਂ ਨਾ ਨੇਤਰ ਬਾਈ ਨੂੰ ਉਡੀਕ ਰਿਹਾ, ਨੇਤਰ ਬਾਈ ਮੰਡੀ 'ਚ ਕਣਕ ਲੈ ਕੇ ਗਿਆ ਹੋਇਆ, ਉਹਦੇ ਆਏ ਤਾਂ ਹੋਰ ਥੋੜ੍ਹੀ ਇਨਫੋਰਮੇਸ਼ਨ ਮਿਲ ਜੂਗੀ ਵੀ ਕਿੱਦਾਂ ਉਹ ਲੈ ਗਿਆ, ਕਿੱਦਾਂ ਉੱਥੇ ਆੜ੍ਹਤੀ ਹੋਰ ਕਿਆ ਹਿਸਾਬ ਤੁਹਾਨੂੰ ਉਹਦਾ ਹੀ ਪੁੱਛੂਗੇ ਆਪਾਂ ਸਾਰਾ, ਅਤੇ ਬਾਕੀ ਦੇਖਦੇ ਹਾਂ। ਬਾਪੂ ਕਿੱਧਰ ਚੱਲਿਆ, ਚੋ ਬਾਪੂ ਮੈਂ ਕਿੱਧਰ ਚੱਲਿਆ, ਮਰੰਡੇ, ਪਾਸਪੋਰਟ ਦੀ ਲੋੜ ਨਹੀਂ ਹੈਗੀ, ਮੇਲ ਵਾਲਿਆਂ ਖੰਡ ਦੇਣਾ, ਫੰਡ ਦੇਣਾ, ਖੰਡ ਦੇਣੀ ਆ। ਮਲਕੀਸ਼ ਬਾਈ ਫੇਰ ਆ ਗਿਆ ਇੱਧਰ, ਤੂੰ ਨਹੀਂ ਗਿਆ, ਖੰਡ ਮਿਲਣੀ, ਖੰਡ ਅੱਜ ਮਿਲਣੀ ਆ, ਜਾਣਾ ਲਿਆਓ ਜਾ ਕੇ ਖੰਡ। ਉੱਥੇ ਜਾ ਕੇ ਲਾ ਲੂੰਗਾ, ਕਾਲਾ ਹੋ ਗਿਆ ਰੇੜੀ। ਕਮੈਨ ਪੂਰੀ ਪੂਰੀ ਨਿਕਲ ਰਹੀ ਆ, ਹੈ ਨਾ, ਬਹੁਤ ਹਿਸਾਬ ਨਾਲ ਕੱਢਣੀ ਪੈ ਰਹੀ ਆ। ਇਹ ਵੀ ਢੀਠਾ ਮੁੜ ਤਾਂ ਖੋਲਿਆ ਨੀ ਹੈ, ਜਾਨ ਮਹਲ ਉੱਧਰ ਆਈ ਕਮੈਨ, ਉੱਧਰ ਚੀਨਾ ਵੀ ਆ ਗਿਆ, ਆ ਚੀਨੇ ਭੱਜਿਆ, ਆ ਜਾ ਆ ਜਾ ਭੱਜਿਆ। ਇੱਧਰ ਰਾਜੂ ਬਾਈ ਦੇ ਲੱਗਣ ਲੱਗੀ ਹੈ, ਉਹ ਸਾਹਮਣੇ ਰਾਜੂ ਬਾਈ ਜਾ ਰਿਹਾ ਅੱਗੇ, ਰਾਜੂ ਬਾਈ ਕੁਝ ਦੱਸ ਰਿਹਾ ਵੀ ਇੱਦਾਂ ਦਾ ਵੱਢਣੀ ਹੈ। ਇਹਦਾ ਡੈਡੀ ਖੜਾ, ਕਿਵੇਂ ਡੈਡੀ, ਠੀਕ ਹੈ, ਵਧਾਈਆਂ ਤੁਹਾਡੇ ਲੱਗਣ ਲੱਗੇ ਅੱਜ। ਰਾਜੂ ਬਾਈ ਆ ਗਿਆ ਇੱਧਰ,
ਡਰਾਈਵਰ ਚੇਂਜ ਹੋ ਗਿਆ ਉੱਪਰ। एक हुणी हुणी इनफॉर्मेशन पता लगी है भी साढ़े पिंड का एक बंदा कणक लेके गया था तो वो ना कणक के हरा दाना सी तो कणक सारी वापस आ गई है। मैं फिर बेनती करता सारे मैं जिहड़े मेरा भी ने कणक बढ़ाउणी होवे ते कणक भी एन प्योर सुक्की लेके जाओ तां जो थोड़ा जांदी सर रेट लग जाए। हुण सर जिहड़ी मैं थोड़ा दूजी गल दसदा भी कणक क्यों हरी दा विच दाणा क्यों हरा आ रहा जदों कणक गिरिया ना उत्थे थोड़ा दिखाना भी इत्थे तुहानूं पता लगना है जिद्दां आह देखो कणक गिरिया उहदे थल्ले ना आह दाणे निकले आह ठीक है ना बई जो नवी बल दुआरे निकली यह जब कद बिच रल जाता ना दाणा हाँ आह चक्कर खड़ा होया हुआ भी जिन्हें कणक ज़्यादा गिरी हुई ना उन्होंने हरा दाणा रल जाता वो जो दाने की मुठ्ठी चकते हैं वो एक कद दाणा रलिया आ जाए बजे वापस मोड़ देंगे दुध हले नेत्रबाई लेके गया मैं पहला दस चुके कणक आज तो होर पता लग जूगा कणक प्योर सुक्कियां लेके जायो एक आड़ती नूं पंज टोकने मिलते हैं पर हुण मैनूं होर थोड़ा जिहा पता लग्गा वी कहिंदे एक दिन च आड़ती नूं दस टोकन करते लग्गा भाई पता है जिहड़ा आरती बल्द टोकन भी मिलता ना उहदे पर टाइम लिखा हुंदा भी जे तुसीं सवेरे 10 बजे लेके जानी तां तुसीं सवेरे 10 बजे लेके जानी है भी अद्धे घंटे का टाइम हुंदा इन्ने बजे तुसीं घर ते चलना इन्ने बजे तुसीं मंडी पहुँचना उहदे पर टाइमिंग लिखी हुंदी है टोकन पर पास जिहड़ा पास हुंदा आरती बल्द ते मिलदा आने पर तुसीं तां जे लेट ओवर कैंसल भी हो जाता टोकन भी याद अपनी वढ के ट्रैली करा के याद लिया आउणा हाँ ये जिहड़ी मैं जिहड़ी आरती नूं फोन करके गल पुछी सी उहने मैनूं इह गल कही थी भी घरां कणक लियाओ ते थोड़ी जी 2 किलो ले जाओ
आरती चेक कराओ वो फिर थोड़ा देख के दस दूगा भी तुम कणक लेके आनी या नहीं लेके आनी है भी थोड़ी कणक कि मॉइस्चर है भी थोड़ी हरी तो नहीं है कणक भी सैंपल देख के फिर पास दिता अपना ही फायदा ये ठीक है बीमारियां से बचूंगे ना टाइम घट लगेगा वैसे भीड़ नहीं होगी पहले तीन दिन धुप्पा सोनी पई है कल थोड़ी बदल पाई तो करके फर्क पैगा धुप्पा दो दिन तीन दिन होर पैगी ना कड़ाके वाली धुप्पा लोड़े नहीं फिर हाँ देखो हूँ कि गर्मी गर्मी है पर धुप्पा नहीं ना है जिन्हें कड़ाके वाली धुप्पा है नहीं थोड़ा जहा बदल पाई उपर आ देखो जी उपर थोड़ी बदल है पूरी कड़ाके वाली धुप्पा नहीं तीन दिन पै जाए ना है मलकी सी भाई फिर लोड़ नहीं है फिर सीधी ले जाओ भावे हाँ तीन दिन हाँ दो चार दिन का काम है बस और थोड़ा जहा मौसम ठंडा रहा ना वो करके चक्कर पाया जो तीन दिन मीह बदलवाई हुई है वो करके हो गया पिछले साल तो 10 तरीक न पूरी चल पी थी बाढ़ी साढ़े वाल पिछले पिछले साल 10 अप्रैल कणक गिरिया हो गिरिया करके चक्कर पै गया होर चीने वो तू तो बोलता ही नहीं अज वो कोई सुना दे गलबात आ जाए इतने ये पहला इन्ना ही काम हों बस है जिन्हें तेरा क्या काम है मैं आए दस मशीन के नाल तेरा क्या काम है मशीन के नाल अच्छा अच्छा तेरा काम है भी आले दुआले देखना एक जी सब तो बड़ी गौर करनी होंगी कई बार खेत के नाल तार पाई होंगी है वो गौर याद रखेगा नहीं मशीन का जोड़े जो ब्लेड टुट सकते हो यह मड़ी गौर बुरजी चल देख दी तो चलो खेत वाले दसे दिता हाँ तार की ज्यादा निगाह रखी क्योंकि लोगों ने तार पाई होंगी है जो तार पर चुड़ जाएगी बस फिर कम खड़ जाता इन्ना टाइम तो लगना नहीं था जे कि सीधी खड़ी होंगी ना ये बिच गिरी हो ना देखो बिच थोड़ी थोड़ी गिरी थोड़ा नेड़े करके दिखाऊंगा मैं गिरी हो करके टाइम लग रहा नहीं तो दुए हाई बच्चे फिर भजी जाती फिर दुए हाई च खड़ी है हूँ लोह चल पे दुए हाई च है दुए हाई भजी जाती फिर तो बहुत स्पीड है फिर तो बहुत खलारा पाती है ये कद कद खड़त पै जी है बैल्ट उतर गई अच्छा गूला मार के टाइम तो चल ठीक है टाइम चलिए शाम घंटा दो घंटे बदले देने चाहिए चलती आइटम थोड़ी ना थोड़ी ओस आइटम थोड़ी ओस होंगी उस करके थोड़ा गूला लग जाता बिच हूँ थोड़ी घुमा घुमा के हम सीधी करूँगा देखो मुंडे लग गए हूँ तो मेरे साढ़े मुंडे ये बन गए फोरमैन बन जाने इन्होंने इदा मैं ऐ भी कम करने पैंदे आ एक मैं थोड़ा होर गल सांझी कर लैंदा जदों कोई भी बंदा कम खोलदा भावें एक वैन चलाउणे दा भावें रेस्टोरेंट खोल वह बंदे नूं कम आउणा चाहीदा नहीं धोखा खा सकदे जे हुण इहनूं कम्मे नूं आउंदा वैन खड़ी थी हैं डिक्की जांदे फोरमैन नूं इदां ही है जे तुहानूं रेस्टोरेंट खोलदे आ कोई भी कम करदे पहलां इह कम सिखो उस तों बाद इह कम करो अगे नहीं तो बहुत औखी हो जाणी थी नहीं तो खड़ी थी करे नहीं खड़ी थी करा यह है भी जो तुम कमैन लेने बारे सोच रहे या किसी चीज़ होर बारे भी सोच रहे हैं पूरा प्रॉपर काम सीखो फिर उन्होंने काम में हाथ पाओ फिर नहीं हो सकते कदे भी जिंदगी जेड़े कहते भी कमैना लेनिया होर करनी असं ऐ रख लूँ बंदे रख लूँ चार पैसे पर पहला आप ये चीज़ चलानी आनी चाहिए है कल कोई थोड़ा ड्राइवर भज गया दूजा बंदा आप तो बैठ जूगा ड्राइवर फस गया पैगा तो घाटा जो किस्त काले का पिटना फिर इदा भी हो जाता घट आए भाई कम हूँ हम कम पता लग गया हूँ तो हौली हौली दो साल बच्चे फिर कले दूर तक खड़ के दस देगा भी कमैन च आह प्रॉब्लम है फोरमैन का कम यही होंगे भी वो चलती कमैन देख के दस देना भी ये कमैन च आह प्रॉब्लम है बिच गूड़ा लग गया से थोड़ी बैक घुमाई है हूँ देखते हैं चल भी चल भी चल भी लेके आया मैं उपर नहीं चढ़ना पुत तेन मैं नहीं मैं लेके आता है
ਮੈਂ ਪੁੱਤ ਉੱਪਰ ਨਹੀਂ ਚੜਾ ਸਕਦਾ ਤੈਨੂੰ ਥੱਲੇ ਉਤਰ ਇੱਥੇ ਖੜ ਕੇ ਦੇਖ ਲੈ ਕੌਣ ਚੜਿਆ ਹੋਇਆ ਉੱਪਰ ਉਹ ਪਾਪਾ ਬੜਾ ਪਾਪਾ ਤਾਂ ਚੜਨਾ ਹੀ ਤਾਂ ਉਹਨੇ ਤਾਂ ਉਹਦਾ ਕਮਾਇਨ ਆ ਚਾ ਪੁੱਛ ਲੈ ਕਹ ਬਾਈ ਮੈਨੂੰ ਚੜਾਓਗਾ ਚੱਲ ਯਾਰ ਪੁੱਤ ਨਹੀਂ ਚੜ ਦੇਣਾ ਉਹਨਾਂ ਨੇ ਤੈਨੂੰ ਉੱਪਰ ਹਾਂ ਨਹੀਂ ਜਾਣਾ ਹੈਗਾ ਉੱਪਰ ਤਾਂ ਮੈਂ ਤੈਨੂੰ ਅੱਗੇ ਨੂੰ ਫਿਰ ਲੈ ਕੇ ਨਹੀਂ ਆਉਣਾ ਹੈਗਾ ਜਿੱਦਾਂ ਇਹ ਚੱਲ ਲਿਖੀਆਂ ਕਰਦੀਆਂ ਤੂੰ ਉੱਪਰ ਕਿਵੇਂ ਚੜ ਕੇ ਕਿਆ ਕਰਦਾ ਮੈਨੂੰ ਐਂ ਦੱਸ ਤੂੰ ਉੱਪਰ ਚੜ ਕੇ ਕਿਆ ਕਰੂੰ ਮੈਨੂੰ ਐਂ ਦੱਸ ਪਹਿਲਾਂ ਚੱਲ ਅੱਜ ਨੇੜੇ ਚੱਲਦੇ ਬੰਦ ਹੋਣ ਲੱਗੀ ਆ ਜਾ ਚੱਲ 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 ਬੈਠੀ ਬੈਠ ਦੇਖਦੇ ਚੱਲ ਚੱਲ ਦੇਖਦੇ ਜਾ ਕੇ ਚੱਲ ਛੇਤੀ ਚੱਲ ਛੇਤੀ ਚੱਲ ਛੇਤੀ ਖੜੀ ਆ ਛੇਤੀ ਚੱਲ ਛੇੜੀ ਮੈਂ ਪੁੱਛਦਾ ਜੇ ਤੈਨੂੰ ਚੜਾ ਲਿਆ ਉੱਪਰ ਉਹਨਾਂ ਨੇ ਪੁੱਛ ਲੈ ਉਹ ਦੇਖਿਆ ਕਹਿੰਦਾ ਨਹੀਂ ਕਹਿੰਦਾ ਨਹੀਂ ਨਹੀਂ ਪੁੱਤ ਨਹੀਂ ਏਦਾਂ ਉੱਪਰ ਚੜ੍ਹ ਕੇ ਦੇਖਿਆ ਉਹ ਤਾਂ ਉਹ ਵੀ ਆ ਗਿਆ ਥੱਲੇ ਆ ਗਿਆ ਆ ਗਿਆ ਥੱਲੇ ਆ ਗਿਆ ਉਹ ਥੱਲੇ ਆ ਗਿਆ ਉਹ ਵੀ ਦੇਖੋ ਵੀ ਥੱਲੇ ਆ ਗਿਆ ਬਾਈ ਦੱਸਿਆ ਇਹਨੂੰ ਮਾੜਾ ਜਾ ਉੱਪਰ ਨਹੀਂ ਚੜ੍ਹਨਾ ਪੁੱਤ ਪਤਾ ਗਿਰ ਜੂੰਗੇ ਉੱਪਰ ਤੇ ਹੈ ਫਿਰ ਜਾਣਾ ਪੁੱਤ ਤੈਨੂੰ ਉੱਪਰ ਨੂੰ ਚੜਾ ਜਾ ਖੜੀ ਹੋ ਕੇ ਫਿਰ ਚੜਾ ਦੂੰਗਾ ਤੈਨੂੰ ਮੈਂ ਠੀਕ ਹੈ ਨਹੀਂ ਪੁੱਤ ਨਹੀਂ ਮੈਂ ਨਹੀਂ ਜਾਣਾ ਹੈਗਾ ਤੂੰ ਮੰਨਣਾ ਮੇਰੀ ਯਾਰ ਕਰਨਾ ਆ ਤੇਰਾ ਟੈਟੂ ਤਾਂ ਹੈ ਟੈਟੂ ਬਣਾਇਆ ਦਾ ਟੈਟੂ ਇਹ ਕਰਨਵੀਰ ਮਹਲ ਤਾਂ ਬੈਠਣਾ ਕਿ ਨਹੀਂ ਘਰਾਂ ਛੱਡ ਗਿਆ ਵਾਂ ਮੈਂ ਡਾਕਟਰ ਬਹਿ ਜਾ ਤੂੰ ਜਾ ਕਹਿੰਦਾ ਜਾਂਦਾ ਤੈਨੂੰ ਬਿਠਾ ਦੂੰਗਾ ਮੈਂ ਬਹਿ ਜਾ ਇੱਥੇ ਇੱਥੇ ਖੜ ਕੇ ਦੇਖ ਲੈ ਤੈਨੂੰ ਦਿਖਾਉਣ ਵਾਸਤੇ ਤਾਂ ਬੈਠਣ ਤਾਂ ਨਹੀਂ ਗੱਲ ਹੋਈ ਤੀ ਆਪਣੀ ਬਹਿ ਜਾ ਹੁਣ ਉਹ ਮੈਂ ਕਦ ਕਿਹਾ ਤੈਨੂੰ ਮੈਂ ਕਦ ਕਿਹਾ ਤੈਨੂੰ ਮੈਂ ਕਮੈਂਟ ਪਰ ਬਿਠਾ ਦੂੰਗਾ ਮੈਂ ਤੈਨੂੰ ਘਰ ਪਰ ਕਦ ਕਿਹਾ ਤੈਨੂੰ ਕਮੈਂਟ ਪਰ ਬਿਠਾ ਦੂੰਗਾ ਮੰਨਦਾ ਨਹੀਂ ਦੇਖ ਲੈ ਹੁਣ ਦੇਖ ਕੇ ਉੱਠਣ ਲੱਗਿਆ ਮੈਂ ਤੈਨੂੰ ਉੱਪਰ ਤਾਂ ਗਿਰ ਗਿਆ ਫਿਰ ਤੈਂ ਕਿੱਥੇ ਫੜ ਲੈਣਾ ਪੁੱਛ ਲੈ ਪੁੱਛ ਲੈ ਪੁੱਛ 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 ਜੇ ਕਹਿ ਤਾਂ ਵੱਜਦੇ ਬਿਠਾ ਦੇਣਾ ਚੱਲ ਪੁੱਛ ਚੱਲ ਨਹੀਂ ਨਹੀਂ ਉੱਥੇ ਨਹੀਂ ਬੈਠਣਾ ਹੈਗਾ ਪੁੱਛ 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 ਲੈ ਸਟਾਰਟ ਕਰਨ ਤੇ ਹੁਣ ਕਣਕ ਪਾਉਂਗੇ ਵਿੱਚ ਚੱਲ ਵੀ ਚੱਲ ਬਾਈ ਲਿਆ ਤੇ ਕੰਨ ਵੀਰ ਬੈਠੇ ਆ ਸਾਨੂੰ ਕੋਈ ਨਹੀਂ ਬਿਠਾ ਤੇ ਕਿਆ ਕਰੇ ਬੰਦਾ ਹੁਣ ਮੈਂ ਤੇ ਕੰਨ ਵੀ ਟਰੈਕਟਰ ਪਰ ਬੈਠੇ ਆ ਹੁਣ ਕਿਆ ਕਰੇ ਹੁਣ ਸਾਡਾ ਬੱਸ ਨਹੀਂ ਚੱਲਦਾ ਹੈਗਾ ਕਰਨ ਵੀਰ ਅੜੀ ਉਹ ਗੱਲ ਸੁਣ ਮੇਰੀ ਜਦ ਤੈਨੂੰ ਮੈਂ ਘਰ ਤੇ ਗਿਆ ਮੂੰਹ ਢੱਕ ਕੇ ਆਉਣਾ ਕੱਪੜਾ ਲੈ ਕੇ ਆਉਣਾ ਮੂੰਹ ਪਰ ਤੂੰ ਕਾਹਦੇ ਲੈ ਕੇ ਆਇਆ ਮੈਂ ਦੇਖਦਾ ਹੈ ਹੈ ਘੈਂਟ ਬੰਦਾ ਇੱਕ ਤੇ ਇੱਕ ਸਕੀਮ ਕੋਲ ਹੁੰਦੀ ਹੈ ਕਹਿੰਦਾ ਇੱਦਾਂ ਮੂੰਹ ਢੱਕ ਲੈਣਾ ਮੈਂ ਬੰਦਾ ਬਣ ਜਾ ਤੂੰ ਚੜਾ ਦੂੰਗਾ ਕਮੈਨ ਪਰ ਤੈਨੂੰ ਮੈਂ ਹੁਣੇ ਚੜਾਵਾਂ ਹੁਣੇ ਹੈ ਕਦੇ ਨਾ ਵੀ ਕਹਿਦੇ ਕਰ ਰਹਿਣ ਦਿਓ ਹੈ ਜਦ ਆਪਣੇ ਵੱਡ ਹੋਊਗੀ ਨਾ ਉਹ ਫਿਰ ਤੈਨੂੰ ਪੱਕਾ ਬਿਠਾ ਲੂੰਗਾ ਲਓ ਜੀ ਆ ਲਾਸਟ ਗੇੜਾ ਅਤੇ ਮੇਰਾ ਬਾਈ ਹੋਊਗਾ ਵਿਹਲਾ ਸ਼ਾਇਦ ਉੱਧਰ ਸੂਏ ਪਾਰ ਉੱਥੇ ਹੋਊਗਾ ਜਿਵੇਂ ਉੱਧਰ ਬਾਈ ਉੱਧਰ ਭਰ ਲੈ ਬਸ ਹੈਗੀ ਆ ਉੱਧਰ ਹੈਗੀ ਹਾਲੇ ਅਤੇ ਉੱਧਰ ਕਾਲਾ ਹੌਰਨ ਮਾਰਦਾ ਹੋਇਆ ਕਹਿੰਦਾ ਵੀ ਕਰੋ ਟਰੈਕਟਰ ਸਿੱਧਾ ਜਾ ਅਤੇ ਪਾਈਏ ਤੁਹਾਡੇ ਦਾਣੇ ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ ਲਓ ਜੀ ਖਾਲਾ ਇਹ ਸਾਈਡ ਨੂੰ ਆ ਰਿਹਾ ਸਾਨੂੰ ਟਰੈਕਟਰ ਸਟਾਰਟ ਕਰਨ ਦੀ ਲੋੜ ਨਹੀਂ ਹੈਗੀ ਆਪੇ ਬੰਦਾ ਨੇੜੇ ਲਾ ਰਿਹਾ ਫਿਰ ਇੱਦਾਂ ਬੰਦਾ ਚਾਹੀਦਾ ਨੇੜੇ ਕਰਕੇ ਲਾਊਗਾ ਇਹ ਛੱਡਣ ਲੱਗਿਆ ਹੁਣ ਬਾਏ ਬਾਏ ਚੀਨਾ ਬਾਏ ਬਾਏ ਆ ਜਾ ਵਿੱਚ ਆ ਜਾ ਉੱਧਰ ਉਹ ਕਰਨਵੀਰ ਘਰ ਨੂੰ ਚੱਲਿਆ ਟਰੈਕਟਰ ਲੈ ਕੇ ਬਾਈ ਨਾਲ ਅਤੇ ਇੱਧਰ ਕਾਲੇ ਦੇ ਆਪਣੀ ਵੱਢਣ ਲੱਗ ਗਿਆ ਕਾਲਾ ਆਪਣੀ ਇੱਧਰ ਅਤੇ ਕਾਲੇ ਦੇ ਮੈਂ ਹੁਣ ਤੁਹਾਨੂੰ ਚੀਜ਼ ਫਿਰ ਦੁਬਾਰਾ ਚੀਜ਼ ਉਹੀ ਦਿਖਾਉਂਦਾ ਵੀ ਕਿਆ ਚੱਕਰ ਹੈ ਜਿਹੜਾ ਵਿੱਚ ਦਾਣਾ ਹਰਾ ਰਹਿੰਦਾ ਨਾ ਇਸ ਵਾਰੀ ਉਹ ਤੁਹਾਨੂੰ ਦਿਖਾਉਂਦਾ ਹੁਣ ਕਿਆ ਚੱਕਰ ਹੈ
ਆ ਦੇਖੋ ਸਾਰੀ ਆ ਨਾ ਜਿਹੜੀ ਕਣਕ ਗਿਰੀ ਹੋਈ ਆ ਆ ਜਦੋਂ ਗਿਰ ਗਈ ਨਾ ਕਣਕ ਇੱਥੇ ਦੁਆਰੇ ਨਿਕਲਿਆ ਵਿਚਾਰ ਦਾ ਬੱਲਾਂ ਆ ਜਿੱਦਾਂ ਪਹਿਲਾਂ ਦਿਖਾਈਆਂ ਤੁਹਾਨੂੰ ਮੈਂ ਅਤੇ ਆਹ ਦੇਖੋ ਅਤੇ ਇਹ ਜਦੋਂ ਹੁਣ ਵਿੱਚ ਵੱਢ ਹੋਣੀ ਹੈ ਇਹ ਦਾਣਾ ਹਰਾ ਰਹਿ ਜਾਣਾ ਵਿੱਚ ਇਹ ਇੱਕ ਰਸਤਾ ਬਣਾਇਆ ਨੇ ਇਹ ਨਹੀਂ ਪਤਾ ਖੜਾ ਲਈ ਉਹਨੇ ਲਿਜਾ ਕੇ ਹੁਣ ਪਤਾ ਲੱਗੂ ਉਹ ਜਾ ਕੇ ਪੁੱਛਦੇ ਕਿਆ ਚੱਕਰ ਹੈ ਕਹਿੰਦੇ ਵੱਢੀ ਇੰਨੀ ਕੁ ਅੱਛਾ ਅੱਛਾ ਬਾਬਿਆਂ ਦੇ ਨਾਂ ਦੀ ਗੱਡੀ ਹੈ ਗੁਰਦੁਆਰੇ ਨਾਂ ਦੀ ਚਲੋ ਨਾਲੇ ਵਾਢੀ ਕਾਲੇ ਦੀ ਵੱਢ ਹੋ ਗਈ ਕਣਕ ਐਂ ਕਹਿ ਦਾਂਗੇ ਚੱਲ ਜਿਹਨੇ ਲਾਵੇ ਟੋਟਾ ਪੂਰੇ ਪੱਲੀ ਆਊਗੀ ਆਹ ਸਾਰੀ ਕਣਕ ਪੱਲੀ 'ਚ ਪਾ ਲਈ ਆ ਅਤੇ ਮੈਂ ਤੁਹਾਨੂੰ ਦੱਸਦਾ ਜਿੱਦਾਂ ਹਰਾ ਦਾਣਾ ਆਉਂਦਾ ਵਿੱਚ ਆਹ ਵਿੱਚ ਹਰਾ ਦਾਣਾ ਆ ਰਿਹਾ ਦੇਖੋ ਹਾਂ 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 ਆਹ ਜਿੱਦਾਂ ਹਰਾ ਦਾਣਾ ਇਹ ਨਹੀਂ ਆਉਣਾ ਚਾਹੀਦਾ ਵਿੱਚ ਆਹ ਦੇ ਵਿੱਚ ਨਾ ਆਹ ਰਲਦਾ ਵਿੱਚ ਇਹ ਹਾਂ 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 ਉਹੀ ਆ ਜੀ ਕਾਲੇ ਨੇ ਇੱਕ ਤੀਰ 'ਚ ਦੋ ਨਿਸ਼ਾਨੇ ਖੇਲੇ ਆਹ ਜਿਹੜੀ ਵੱਢੀ ਆ ਮੈਂ ਕਹਿੰਦੇ ਆਪਣੇ ਲੱਗ ਗਿਆ ਵੱਢਣ ਮੈਨੂੰ ਤਾਂ ਐਂ ਲੱਗਿਆ ਕਿਤੇ ਅਤੇ ਉਹਨੂੰ ਨਹੀਂ ਘੁੰਮ ਕੇ ਉਹ ਉੱਪਰ ਦੀ ਬਹੁਤ ਦੂਰ ਦੀ ਘੁੰਮ ਕੇ ਆਉਣਾ ਪੈਂਦਾ ਇਹ ਖੇਤ ਵਿੱਚ ਉਹਨੇ ਇੱਥੇ ਦੀ ਟੱਕ ਮਾਰ ਕੇ ਆਪਣੇ ਖੇਤ 'ਚ ਨੂੰ ਇੱਧਰ ਪਾੜਦੀ ਆ ਖੇਤ ਦੇ ਵਿੱਚ ਇੱਕ ਤੀਜ ਦੋ ਨਿਸ਼ਾਨੇ ਖੇਲ ਲਏ ਨਾਲੇ ਤਾਂ ਕਹਿੰਦਾ ਨਾਲੇ ਟੱਕ ਲੱਗ ਗਿਆ ਨਾਲੇ ਗੁਰੂ ਘਰ ਨੂੰ ਇਹ ਸਿਖਾ ਲਾਂ ਘਰਾਂ ਅਤੇ ਨਾਲੇ ਕਮੈਨ ਨੇੜੇ ਨੂੰ ਮੁੜਿਆ ਜੀ ਇਹਦੀ ਧਾਨਾ ਵੀ ਕਾਲਾ ਜਿਹੜੇ ਇੰਨਾ ਗਰਮੀ ਦੇ ਵਿੱਚ ਲੱਗਿਆ ਹੋਇਆ ਕੰਡੇ ਕੰਡ ਹੋ ਗਈ ਸਰੀਰ ਪਰ ਉਹਨੂੰ ਤਾਂ ਹਾਲੇ ਸ਼ਾਮ ਤੱਕ ਚਲਾਉਣੀ ਆ ਪਰ ਬੰਦਾ ਜਿਹੜੇ ਕੰਮ 'ਚ ਪੈ ਜਾਂਦਾ ਫਿਰ ਉੱਦਾਂ ਦੀ ਹੋ ਜਾਂਦਾ ਮੈਂ ਕੱਲ੍ਹ ਵੀ ਕਿਹਾ ਤਾ ਜੀ ਹੁਣ ਸ਼ਾਇਦ ਮੈਂ ਚਲਾਉਂਦਾ ਮੈਂ ਇਹਦੇ ਬਾਰੇ ਇੱਦਾਂ ਦੀ ਹੋਣਾ ਤਾਂ ਹੈਵੀ ਸੀਜ਼ਨ 15 ਜਾਂ 20 ਦਿਨ ਦਾ ਹੀ ਆ 20 ਦਿਨ 'ਚ ਕੰਮ ਨਿਬੜ ਲੈਣਾ 20 ਦਿਨ ਹੁਣ ਉੱਪਰ ਥੱਲੇ ਗੜਦ ਨਹਾਸਾਂ 'ਚ ਚਾਰੇ ਪਾਸੇ ਬਸ ਨੇਤਰ ਬਾਈ ਹਾਲੇ ਤੱਕ ਆਇਆ ਨਹੀਂ ਹੈਗਾ ਮੈਂ ਫੋਨ ਕੀਤਾ ਸੀ ਅਤੇ ਉਹ ਕਹਿ ਰਿਹਾ ਸੀ ਕਹਿੰਦਾ ਮੰਡੀ 'ਚ ਹਾਲੇ ਬੋਲੀ ਹੋਣੀ ਹੈ ਅਤੇ ਹਾਲੇ ਟਾਈਮ ਲੱਗ ਜਾਣਾ ਅਤੇ ਮੈਂ ਕਿਹਾ ਵੀ ਚਲੋ ਫਿਰ ਕੱਲ੍ਹ ਵਾਲੀ ਵੀਡੀਓ 'ਚ ਨੇਤਰ ਬਾਈ ਨਾਲ ਗੱਲ ਕਰਾਂਗੇ ਅਤੇ ਅਗਲੀ ਵੀਡੀਓ 'ਚ ਅਗਲੀ ਵੀਡੀਓ ਜ਼ਰੂਰ ਦੇਖਿਓ ਅਤੇ ਉਸ ਦੇ ਵਿੱਚ ਦੱਸਾਂਗੇ ਮੰਡੀ 'ਚ ਕਿਆ ਕੁਛ ਹੋਇਆ ਉੱਥੇ ਕਿਆ ਕੁਛ ਨਵੇਂ ਰੂਲ ਹੈ ਜਾਂ ਕਿੱਦਾਂ ਸਾਰਾ ਕੁਛ ਕਰਨਾ ਵੈਸੇ ਮੈਂ ਦੱਸ ਵੀ ਦਿੱਤਾ ਪਿੱਛੇ ਅਤੇ ਉਹੀ ਕੁਛ ਸ਼ਾਇਦ ਕੁਛ ਹੋਰ ਨਵਾਂ ਪਤਾ ਲੱਗੇ ਨੇਤਰ ਬਾਈ ਤੋਂ ਕਿਉਂ ਮੰਡੀ ਕਣਕ ਲੈ ਕੇ ਗਿਆ ਅਤੇ ਹੁਣ ਵੀਡੀਓ ਬੰਦ ਕਰਦੇ ਹਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਮੈਂ ਵੀਡੀਓ ਦੇਖਣ ਵਾਸਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।